हेलो एवरीवन, सत श्री अकाल एंड वेलकम बैक। एक बार फिर थोड़े नाल हाजिर हाँ जी। नवे स्टूडेंट नाल सुखप्रीत कौर ना, इन्हां दा रोपड़ तो बिलोंग करते हैं, वीज़ा आया ऑस्ट्रेलिया दा। प्रोफाइल च की कॉम्प्लीकेशन सीगी जरूर सांझा करांगे इसी वीडियो दे विच, ते एंड तक तुसी बने रहना साडे नाल वीडियो दे विच। की कॉम्प्लीकेशनस ने, ओवरऑल प्रोफाइल की है और किन्ना चिर वेट किया, कदों वीज़ा आया, सारा कुछ डिस्कस करांगे। पहला सुखप्रीत नूं वेलकम करांगे। वेलकम सुखप्रीत। थैंक यू सो मच। कॉन्ग्रेचुलेशंस। थैंक यू सो मच। फाइनली वीज़ा आ गया। हाँ जी मैम, बहुत अच्छा लग रहा है। किदां दा फील हो रहा है? बहुत अच्छा मैम। एक्चुअली मैं बहुत वेट किया, मेरा थर्ड ऑफ मई का मतलब वीज़ा लग्या होया। राइट। तो मतलब मैं डेली यही वेट करती सी कि अज आ जाऊंगा, अज आ जाऊंगा, बट फाइनली पॉजिटिव रिजल्ट। क्योंकि कुछ ही केसेस दे विच, जिवें मैं पहला भी दस चुकी हूँ स्टूडेंट्स नू, कि 3 to 4 months का टाइम लग गया है स्टूडेंट की प्रोफाइल दे विच, ऑफर लेटर दे विच डिले हो रहा है, उस तो बाद जीटी प्रोसेस दे विच डिले हो रहा है। बट देर आर सम स्टूडेंट्स जिन्हों का विदिन 2 months वी प्रोसेस ओवरऑल कंप्लीट होकर वीज़ा भी रिसीव किया है। सो सुखप्रीत, सब तो पहला मैं यही पूछूंगी थोड़े कोलों भी अपनी प्रोफाइल की सी, जिदे करके स्टूडेंट्स नू भी समझ आए कि क्यों इन्ना ज़्यादा टाइम भी लग गया और किन्ना तुसी वेट किया है। हाँ जी, मेरी प्लस टू सी 2011 ਦੇ ਵਿੱਚ ਹੀ, ਐਂਡ ਉਸ ਤੋਂ ਬਾਅਦ ਮੈਂ ਬੈਚਲਰ ਪਰਸਿਊ ਕੀਤਾ ਸੀਗਾ, ਅਤੇ ਉਹ ਮੇਰੀ ਕੰਪਲੀਟ ਹੋਈ 2014 ਦੇ ਵਿੱਚ। ਰਾਈਟ। ਫਿਰ ਉਸ ਤੋਂ ਬਾਅਦ ਮੇਰਾ ਮਾਸਟਰ ਸੀਗਾ ਫਿਜ਼ਿਕਸ ਦੇ ਵਿੱਚ, ਜੋ ਕਿ 2016 'ਚ ਕੰਪਲੀਟ ਹੋਇਆ। ਫਿਰ ਉਸ ਤੋਂ ਬਾਅਦ ਮੇਰਾ ਗੈਪ ਸੀ 6 years ਦਾ, ਔਰ ਫਿਰ ਮੈਂ ਬਹੁਤ ਜਗ੍ਹਾ ਵੈਸੇ ਕਨਫਰਮ ਵੀ ਕੀਤਾ ਆਪਣੀ ਫਾਈਲ ਬਾਰੇ, ਔਰ ਸਾਰਿਆਂ ਨੇ ਡੀਮੋਟੀਵੇਟ ਕੀਤਾ ਕਿ ਨਹੀਂ ਹੋ ਪਾਏਗਾ, ਵੀ ਤੁਸੀਂ ਭੁੱਲ ਜਾਓ ਕਿ ਤੁਹਾਡੀ ਫਾਈਲ ਨਹੀਂ ਲੱਗੇਗੀ ਔਰ ਤੁਸੀਂ ਇੰਡੀਆ 'ਚ ਹੀ ਰਹਿ ਕੇ ਕੁਛ ਨਾ ਕੁਛ ਕੰਮ ਕਰੋ ਆਪਣਾ। ਬਟ ਫਾਈਨਲੀ ਮੈਨੂੰ ਫਿਰ ਸੁਜੈਸਟ ਕੀਤਾ ਸਟੱਡੀ ਵਰਲਡ ਦੇ ਲਈ, ਐਂਡ ਇਹਨਾਂ ਨੇ ਮੈਨੂੰ ਹੋਪ ਦਿੱਤੀ ਇੱਕ ਵਧੀਆ, ਔਰ ਗਾਈਡੈਂਸ ਬਹੁਤ ਅੱਛੀ ਸੀਗੀ ਇਹਨਾਂ ਦੀ, ਨੋ ਡਾਊਟ। ਔਰ ਫਿਰ ਮੈਨੂੰ ਥਾ ਕਿ ਨਹੀਂ, ਇੱਥੋਂ ਹੀ ਅਪਲਾਈ ਕਰਨਾ ਹੈ ਔਰ ਪੋਜ਼ਿਟਿਵ ਰਿਜ਼ਲਟ ਇੱਥੋਂ ਹੀ ਮਿਲ ਸਕਦਾ। ਸੋ ਅੱਜ ਮੈਂ ਤੁਹਾਡੇ ਸਾਹਮਣੇ ਆਪਣਾ ਵੀਜ਼ਾ ਰਿਸੀਵ ਕੀਤਾ ਹੈ। ਔਰ ਪਿਛਲੇ ਕੱਲ ਹੀ ਵੀਜ਼ਾ ਆਇਆ ਹੈ, ਅਪਰੋਕਸੀਮੇਟਲੀ 4 months ਦੀ ਵੇਟ ਕੀਤੀ ਹੈ ਸਟੂਡੈਂਟ ਨੇ। ਬੈਂਡ ਸਕੋਰ ਕੀ ਰਿਹਾ ਸੁਖਪ੍ਰੀਤ ਆਪਣਾ? ਮੇਰਾ ਓਵਰਆਲ ਬੈਂਡ ਸਕੋਰ 6.5, ਨੋਟ ਲੈਸ ਦੈਨ 6 ਸੀਗਾ। ਅਤੇ ਸਟੂਡੈਂਟ, ਆਈ ਨੋ ਬਹੁਤ ਸਾਰੇ ਇੱਦਾਂ ਦੇ ਹੈਗੇ ਆ ਐਪਲੀਕੈਂਟਸ ਜਿਨ੍ਹਾਂ ਦੀ ਪ੍ਰੋਫਾਈਲ ਦੇ ਵਿੱਚ ਇੰਨਾ ਹੀ ਜ਼ਿਆਦਾ ਗੈਪ ਹੈ, ਬਿਕੋਜ਼ 6 years ਦੇ ਗੈਪ ਤੋਂ ਜ਼ਿਆਦਾ ਗੈਪ ਵਾਲੇ ਸਟੂਡੈਂਟਸ ਤੋਂ ਪਹਿਲਾਂ ਵੀ ਅਸੀਂ ਤੁਹਾਡੇ ਨਾਲ ਵੀਜ਼ਾਜ਼ ਸ਼ੇਅਰ ਕਰਵਾ ਚੁੱਕੇ ਹਾਂ। ਜੇ ਤੁਹਾਡੇ ਮਨ ਦੇ ਵਿੱਚ ਇਹ ਡਰ ਹੈ, ਕਿਉਂਕਿ ਮੈਂ ਵੀ ਜੋ ਸਟੂਡੈਂਟਸ ਨੂੰ ਡੀਲ ਕਰਦੀ ਹਾਂ ਔਨ ਟੇਬਲ, ਜਦੋਂ ਗੱਲ ਹੁੰਦੀ ਹੈ, ਮੈਕਸੀਮਮ ਗੈਪ ਵਾਲੇ ਸਟੂਡੈਂਟ ਇਸੇ ਗੱਲ ਦਾ ਜ਼ਿਕਰ ਕਰਦੇ ਹੈ ਕਿ ਵੀ ਸਾਨੂੰ ਬਹੁਤ ਪਹਿਲਾਂ ਲੋਕਾਂ ਨੇ ਡੀਮੋਟੀਵੇਟ ਕਰਤਾ, ਕਿਸੇ ਕੰਸਲਟੈਂਟ ਨੇ ਕਿਹਾ ਇੰਨਾ ਜ਼ਿਆਦਾ ਗੈਪ ਹੈ, ਤੁਹਾਡਾ ਆਸਟ੍ਰੇਲੀਆ ਨਹੀਂ ਹੋ ਸਕਦਾ, ਗੈਪ ਕਰਕੇ ਤੁਸੀਂ ਨਹੀਂ ਜਾ ਸਕਦੇ। ਸੋ ਮੈਂ ਇਹ ਚੀਜ਼ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਇੱਥੇ ਇਸ ਵੀਡੀਓ ਰਾਹੀਂ, ਕਿ ਜੇ ਤੁਹਾਡੀ ਪ੍ਰੋਫਾਈਲ ਦੇ ਵਿੱਚ ਗੈਪ ਹੈਗਾ, ਉਹ ਕੋਈ ਪ੍ਰੋਬਲਮ ਨਹੀਂ ਹੈ ਜੇ ਤੁਸੀਂ ਉਹਨੂੰ ਜਸਟੀਫਾਈ ਕਰ ਸਕਦੇ ਹੋ, ਔਰ ਓਵਰਆਲ ਬੈਂਡ ਸਕੋਰ ਔਰ ਓਵਰਆਲ ਪ੍ਰੋਫਾਈਲ ਤੁਹਾਡੇ ਫੇਵਰ ਦੇ ਵਿੱਚ ਹੈ, ਤਾਂ ਡੈਫੀਨੇਟਲੀ ਤੁਸੀਂ ਵੀਜ਼ਾ ਲੈ ਸਕਦੇ ਹੋ। ਸੋ ਮਾਸਟਰਸ ਕੀਤੀ ਹੈ ਇਹਨਾਂ ਨੇ ਫਿਜ਼ਿਕਸ ਦੇ ਵਿੱਚ, ਉਸ ਤੋਂ ਬਾਅਦ 6 years ਦਾ ਗੈਪ ਹੈ, ਉਸ ਤੋਂ ਬਾਅਦ ਫਾਈਨਲੀ ਇਹਨਾਂ ਦਾ ਵੀਜ਼ਾ ਆਇਆ ਹੈ। ਸੋ ਵੀਜ਼ਾ ਮੈਂ ਇਹਨਾਂ ਨਾਲ ਸ਼ੇਅਰ ਕਰੂੰਗੀ ਜੋ ਕਿ ਪਿਛਲੇ ਕੱਲ 13th of September ਨੂੰ ਆਇਆ ਹੈ। Once again, congratulations, Sukhpreet. Thank you so much. Ki advice dena chahungi apne varge students nu? Meri ta ek free advice hai ki must visit, kyunki thonu vadhiya hi result milega aur tusi hope leke jaoge ek vadhiya ki अच्छी गाइडेंस भी मिलेगी नाल, क्योंकि बाकी एजेंट्स तो जिन्हें भी मैं देखे विजिट करके सारे डीमोटिवेट ही करते हैं, कुछ ना कुछ थोनों नैगेटिविटी दसनगे हर एक चीज़ के। बट इतने अगर थोड़ा कुछ भी कॉम्प्लीकेशन हैगी है, कोई केस के डर लगता भी आह चीज़ गलत है, तो एक बार जरूर स्टडी वर्ल्ड विजिट करो, थोनों वधिया ही जिहड़ी हैगी है वो राय मिलेगी। थैंक यू सो मच। जी बिल्कुल, जिवें कहा है सुखप्रीत ने कि जरूरी नहीं है भी तुसी साडे तो ही अपलाई करो कि असी ही लगवा सकते हैं, बट एक बार विजिट करना ਜ਼ਰੂਰ ਬਣਦਾ ਹੈ ਸਟੂਡੈਂਟ, ਬਿਕੋਜ਼ ਹੋ ਸਕਦਾ ਜੋ ਪ੍ਰੋਬਲਮ ਤੁਹਾਡੀ ਪ੍ਰੋਫਾਈਲ ਦੇ ਵਿੱਚ ਹੋ ਔਰ ਤੁਹਾਨੂੰ ਹੀ ਨਾ ਪਤਾ ਹੋਵੇ ਕਿ ਉਹਦਾ ਕੋਈ ਸੋਲਿਊਸ਼ਨ ਵੀ ਹੋ ਸਕਦਾ, ਤਾਂ ਸ਼ਾਇਦ ਤੁਸੀਂ ਆਪਣਾ ਟਾਈਮ ਵੇਸਟ ਕਰ ਰਹੇ ਹੋ ਔਰ ਆਪਣੀ ਪ੍ਰੋਫਾਈਲ ਦੇ ਵਿੱਚ ਹੋਰ ਜ਼ਿਆਦਾ ਗੈਪ ਵਧਾਈ ਜਾ ਰਹੇ ਹੋ। ਸੋ ਲਾਸਟ ਕੁਐਸਚਨ ਮੇਰਾ ਇਹ ਕਿ ਕਿਵੇਂ ਦਾ ਐਕਸਪੀਰੀਅੰਸ ਰਿਹਾ ਸਟੱਡੀ ਵਰਲਡ ਨਾਲ ਸੁਖਪ੍ਰੀਤ? ਓਵਰਆਲ ਵੈਰੀ ਨਾਈਸ ਐਕਸਪੀਰੀਅੰਸ, ਤਾਂ ਬਹੁਤ ਵਧੀਆ ਲੱਗਿਆ ਮੈਨੂੰ। ਚਲੋ ਥੈਂਕ ਯੂ ਸੋ ਮੱਚ। ਸੋ ਜਿੰਨੇ ਵੀ ਆਪਣੇ ਦਰਸ਼ਕ ਹੈ, ਵਿਊਅਰਸ ਹੈ, ਉਹਨਾਂ ਤੋਂ ਹੀ ਰਿਕੁਐਸਟ ਕਰੂੰਗੀ ਕਿ ਨੀਅਰੈਸਟ ਕਿਸੇ ਵੀ ਬ੍ਰਾਂਚ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸਕਰੀਨ 'ਤੇ ਨੰਬਰ ਜੋ ਫਲੈਸ਼ ਹੋ ਰਿਹਾ ਉਹ 'ਤੇ ਕੋਂਟੈਕਟ ਕਰੋ, ਆਪਣੀ ਅਪੁਆਇੰਟਮੈਂਟ ਲਓ ਫਰੀ ਆਫ ਕੋਸਟ ਅਸੈਸਮੈਂਟ ਲਈ, ਅਤੇ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰੋ। ਅੱਜ ਲਈ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।